ਹਾਂਜੀ, ਤੁਹਾਡਾ ਇਸ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਤੋਂ ਚੱਲਦੇ ਹਾਂ ਆਪਣੇ ਨਵੇਂ ਲੈਸਨ ਦੇ ਉੱਤੇ। ਬਾਕੀ ਲੈਸਨ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਇਸ ਤੋਂ ਪਹਿਲਾਂ ਦੇ ਲੈਸਨ ਹਨ ਉਹਨਾਂ ਨੂੰ ਕੰਪਲੀਟ ਜ਼ਰੂਰ ਕਰੀਓ, ਉਹਨਾਂ ਦੇ ਵਿੱਚ ਜਿਹੜੀ ਆਪਣੀ ਮਹਾਰਤ ਹੈ ਜ਼ਰੂਰ ਹਾਸਲ ਕਰੋ, ਅਤੇ ਫਿਰ ਹੀ ਆਪਾਂ ਅੱਗੇ ਚੱਲ ਸਕਦੇ ਹਾਂ। ਤੋ ਪਹਿਲਾ ਸਵਾਲ ਹੈ ਜੀ, ਬਿਜ਼ੋਨੀਆ ਉਜ਼ਾਰੇ ਮਾਜੂਰੇ ਪੁਰਦੈਂਸਾ। ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ, ਬਹੁਤ ਜ਼ਿਆਦਾ ਸਾਵਧਾਨੀ ਵਰਤਣੀ ਚਾਹੀਦੀ ਹੈ। ਨੈਲੀ ਕੁਨ ਐ ਨਈ ਕੁਨਫਰੋਂਤੀ, ਕੁਨਫਰੋਂਤੀ ਹੁੰਦਾ ਹੈ ਸਾਹਮਣੇ ਦੇਲੇ ਪੇਸੋ ਨੇ ਦੇਰ ਸਮੇਂ ਅਤੇ ਆਬਲੀ। ਜਦੋਂ ਆਪਣੇ ਸਾਹਮਣੇ ਕੋਈ ਇਹੋ ਜਿਹੇ ਬੰਦੇ ਆ ਜਾਣ ਜਿਹੜੇ ਕਿ ਕਿਸੇ ਨਾ ਕਿਸੇ ਤਰ੍ਹਾਂ ਹੈਂਡੀਕੈਪਟ ਹੁੰਦੇ ਹਨ, ਕੋਈ ਇਹੋ ਜਿਹੀ ਪ੍ਰੋਬਲਮ ਹੁੰਦੀ ਹੈ ਜੋ ਕਿ ਕਿਸੇ ਦਾ ਕੋਈ ਅੰਗ ਸੀ ਜਿਹਦਾ ਸਹੀ ਨਹੀਂ ਹੈ, ਕਿਉਂਕਿ ਇੱਥੇ ਤੁਸੀਂ ਇਟਲੀ ਦੇ ਵਿੱਚ ਦੇਖੋਗੇ ਕਿ ਜੇ ਕੋਈ ਇਹੋ ਜਿਹਾ ਬੰਦਾ ਗੱਡੀ ਚਲਾ ਰਿਹਾ ਹੈ, ਕੋਈ ਦੁਪਹਿਰ ਸਮੇਂ ਤੋਂ ਆਬਲੀ ਬੰਦੇ ਜਿਹੜੇ ਹੁੰਦੇ ਡਿਜ਼ਏਬਿਲੀ ਜਿਹਨੂੰ ਕਹਿ ਸਕਦੇ ਹਾਂ, ਉਹਨਾਂ ਦੀ ਗੱਡੀ ਦੇ ਉੱਤੇ ਇੱਕ ਸਟਿੱਕਰ ਲੱਗਾ ਹੁੰਦਾ ਹੈ ਸਰਕਾਰ ਵੱਲੋਂ ਲੈਣਾ ਪੈਂਦਾ, ਉਹ ਆਪਾਂ ਲਾ ਕੇ ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣੇ ਸਾਹਮਣੇ ਜਿਹੜਾ ਬੰਦਾ ਹੈ ਜੋ ਕਿਸ ਤਰ੍ਹਾਂ ਦਾ ਹੈ। ਬਾਕੀ ਇੱਕ ਹੋਰ ਚੀਜ਼ ਬਿਜ਼ੋਨੀਆ ਉਜ਼ਾਰੇ ਮਾਜੂਰੇ ਪ੍ਰੂਦੈਂਸਾ ਨਹੀਂ ਕੌਨਫਰੋਂਤੀ ਦੇ ਲਈ ਪਰਸੋਨੇ ਅਨਸਿਆਣੇ, ਪਰਸੋਨੇ ਅਨਸਿਆਣੇ ਹੁੰਦੇ ਹਨ ਜੀ ਬਜ਼ੁਰਗ ਲੋਕ। ਉਹ ਕਹਿੰਦੇ ਕਿ ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਸਾਵਧਾਨੀ ਰੱਖਣੀ ਚਾਹੀਦੀ ਹੈ ਜਦੋਂ ਆਪਣੇ ਸਾਹਮਣੇ ਕੋਈ ਬਜ਼ੁਰਗ ਲੋਕ ਆਉਂਦੇ ਹਨ। ਮਤਲਬ ਕੀ ਹੈ ਕਿ ਤੁਸੀਂ ਜਦੋਂ ਗੱਡੀ ਦੀ ਸੀਟ ਦੇ ਉੱਤੇ ਬੈਠੋ, ਡਰਾਈਵਿੰਗ ਸੀਟ ਦੇ ਉੱਤੇ ਗੱਡੀ ਚਲਾ ਰਹੇ ਹੋ, ਅਤੇ ਜਿਹੜੀਆਂ ਗੱਲਾਂ ਹਨ ਉਸ ਟਾਈਮ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਹਨ। ਜਿੱਦਾਂ ਕਿ ਦੁਪਹਿਰ ਸਮੇਂ ਤੋਂ ਅਬੀਲੀ ਬੰਦੇ ਆ ਚੁੱਕੇ ਹਨ ਸਾਹਮਣੇ, ਜਾਂ ਕਿ ਬਜ਼ੁਰਗ ਲੋਕ ਸੜਕ ਪਾਰ ਕਰ ਰਹੇ ਜਾਂ ਸੜਕ ਦੇ ਆਸੇ ਪਾਸੇ ਤੁਰੇ ਹਨ, ਇਸ ਚੀਜ਼ ਦਾ ਦਿਮਾਗ ਦੇ ਵਿੱਚ ਖਿਆਲ ਰੱਖਣਾ। ਤੋ ਨੈਕਸਟ ਸਵਾਲ ਆਪਣਾ, ਬਿਜ਼ੋਨੀਆ ਉਜਾਰੇ ਮਾਜੂਰੇ ਪੁਰਦੈਂਸਾ। ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਸਾਵਧਾਨੀ ਰੱਖਣੀ ਚਾਹੀਦੀ ਹੈ, ਖਿਆਲ ਰੱਖਣਾ ਚਾਹੀਦਾ ਜੀ। ਕੌਨਫਰੋਂਤੀ ਦੇਈ ਬੰਬੀਨੀ ਕਹਿ ਅਤਰਾਵਿਰ ਸਾਨੂੰ ਲਾਸਤਰਾ ਦਾ। ਉਹ ਕਹਿੰਦਾ ਕਿ ਸਾਨੂੰ ਬੜਾ ਧਿਆਨ ਰੱਖਣਾ ਚਾਹੀਦਾ ਇਸ ਚੀਜ਼ ਦਾ, ਜਦੋਂ ਕੋਈ ਸਾਹਮਣੇ ਬੱਚੇ ਹੋਣ ਅਤੇ ਉਹ ਵੀ ਜਦੋਂ ਸੜਕ ਪਾਰ ਕਰਦੇ ਹੋਣ ਤਾਂ ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਹੈ। ਨੈਕਸਟ ਸਵਾਲ ਆਪਣਾ, ਬਿਜ਼ੋਨੀਆ ਉਜ਼ਾਰੇ। ਬਿਜ਼ੋਨੀਆ ਹੁੰਦਾ ਹੈ ਜੀ ਵਰਤਣਾ ਕਿਸੇ ਚੀਜ਼ ਨੂੰ ਜਾਂ ਲੋੜ ਕਹਿ ਸਕਦੇ ਹਾਂ, ਉਜ਼ਾਰੇ ਮੈਨੇ ਯੂਜ਼ ਕਰਨਾ। ਮਾਜੋਰੇ ਪ੍ਰੂਦੈਂਸਾ, ਮਾਜੋਰੇ ਵੱਡੀ, ਪ੍ਰੂਦੈਂਸਾ ਸਾਵਧਾਨੀ। ਨਹੀਂ ਕੌਨਫਰੋਂਤੀ ਹੁੰਦਾ ਜੀ ਕਿਸੇ ਚੀਜ਼ ਦੇ ਸਾਹਮਣੇ, ਦੇ ਕੰਦੂ ਚੈਂਤੀ ਕਿ ਦਿਮੋਸਤਰਾਨੋ ਉਹਨਾਂ ਗੋਈਦਾ ਇਨਚੇਰਤਾ। ਦਿਮੋਸਤਰਾਨੋ ਹੁੰਦਾ ਜੀ ਡੈਮੋਸਟਰੇਟ ਕਰਨਾ, ਕਿਸ ਚੀਜ਼ ਨੂੰ ਸ਼ੋ ਕਰਨਾ। ਉਹਨਾਂ ਗੋਈਦਾ ਮਤਲਬ ਕਿਸ ਚੀਜ਼, ਜਿੱਦਾਂ ਗੱਡੀ ਚਲਾਉਣ ਦੀ ਡਰਾਈਵਿੰਗ ਜਿਹੜੀ ਹੁੰਦੀ ਹੈ, ਇਨਚੇਰਤਾ ਹੁੰਦਾ ਹੈ ਜਿੱਦਾਂ ਕਿ ਸਹੀ ਡਰਾਈਵਿੰਗ ਨਾ ਕਰਨੀ, ਥੋੜ੍ਹੀ ਜਿਹੀ ਡਾਵਾਂ ਡੋਲ ਸਥਿਤੀ ਕਹਿ ਸਕਦੇ ਹਾਂ। ਹੁਣ ਤੁਸੀਂ ਸੜਕ ਦੇ ਉੱਤੇ ਜਾ ਰਹੇ ਹੋ, ਤੁਹਾਡੇ ਸਾਹਮਣੇ ਜਿਹੜਾ ਕੋਈ ਬੰਦਾ ਹੈ ਉਹ ਸਾਹਮਣੇ ਕਾਰ ਦੇ ਵਿੱਚ ਜਾ ਰਿਹਾ ਹੈ, ਤੁਸੀਂ ਉਸਦੇ ਪਿੱਛੇ ਪਿੱਛੇ ਹੋ, ਅਤੇ ਤੁਸੀਂ ਦੇਖ ਸਕਦੇ ਹੋ ਕਿ ਕਈ ਵਾਰ ਉਹ ਗੱਡੀ ਸਹੀ ਨਹੀਂ ਚਲਾ ਰਿਹਾ, ਕਦੀ ਸੱਜੇ ਪਾਸੇ ਮੋੜਦਾ, ਖੱਬੇ ਪਾਸੇ। ਤੁਹਾਨੂੰ ਲੱਗਦਾ ਹੈ ਕਿ ਥੋੜ੍ਹੀਆਂ ਬੇਵਕੂਫੀਆਂ ਬੰਦਾ ਕਰ ਰਿਹਾ, ਅਤੇ ਇਹੋ ਜਿਹਾ ਬੰਦਾ ਅਗਰ ਤੁਹਾਡੇ ਸਾਹਮਣੇ ਜਾ ਰਿਹਾ ਹੈ ਤਾਂ ਉਸ ਟਾਈਮ ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ। ਜੇ ਕੋਈ ਬੰਦਾ ਕੋਈ ਥੋੜ੍ਹੀ ਜਿਹੀ ਰਫ ਡਰਾਈਵਿੰਗ ਕਰ ਰਿਹਾ ਹੈ, ਆਪਾਂ ਇਸ ਨੂੰ ਇਸ ਚੀਜ਼ ਤਰ੍ਹਾਂ ਨਾਲ ਕਹਿ ਸਕਦੇ ਹਾਂ। ਨੈਕਸਟ ਸਵਾਲ ਆਪਣਾ, ਬਿਜ਼ੋਨੀਆ ਉਜ਼ਾਰੇ ਮਾਜੋਰੇ ਪ੍ਰੂਦੈਂਸਾ। ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ। ਨਹੀਂ ਕੌਨਫਰੰਤੀ ਦੇਈ ਕੰਦੂ ਚੈਂਤੀ ਉਹਨਾਂ ਡਰਾਈਵਰਾਂ ਦੇ ਅੱਗੇ, ਦੀ ਵੇਕੋਲੀ ਅਦਾ ਤਾਤੀ ਪੇਰ ਪਰਸੋਨੇ ਦੁਪਹਿਰ ਸਮੇਂ ਅਤੇ ਆਬਲੀ। ਉਹ ਕਹਿੰਦਾ ਕਿ ਸਾਨੂੰ ਉਹਨਾਂ ਗੱਡੀਆਂ ਦੇ, ਅਗਰ ਸਾਡੇ ਸਾਹਮਣੇ ਇਹੋ ਜਿਹੀਆਂ ਗੱਡੀਆਂ ਆਉਂਦੀਆਂ ਹਨ, ਕੌਨਫਰੰਤੀ ਦੇਈ ਕੰਦੂ ਚੈਂਤੀ ਦੀ ਵੇਕੋਲੀ, ਜਿਹੜੇ ਦੁਪਹਿਰ ਸਮੇਂ ਅਤੇ ਆਬਲੀ ਬੰਦੇ ਹੁੰਦੇ ਹਨ, ਉਹਨਾਂ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਹਨ, ਅਗਰ ਸਾਡੇ ਸਾਹਮਣੇ ਕੋਈ ਇਹੋ ਜਿਹੇ ਵਹੀਕਲ ਜਾਂ ਗੱਡੀ ਆਉਂਦੀ ਹੈ, ਉਹਦੇ ਵਿੱਚ ਕਿਉਂਕਿ ਡਰਾਈਵਰ ਵੀ ਜਿਹੜੇ ਹੁੰਦੇ ਹਨ ਫਿਰ ਉਹੀ ਬੰਦੇ ਹੁੰਦੇ ਹਨ ਜਿਨ੍ਹਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਜਿਸ ਕਰਕੇ ਸਾਨੂੰ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੁੰਦੀ ਹੈ। ਬਿਜ਼ੋਨੀਆ ਉਜ਼ਾਰੇ ਮਾਜੋਰੇ ਪ੍ਰੂਦੈਂਸਾ ਨਹੀਂ ਕੌਨਫਰੰਤੀ। ਸਾਨੂੰ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ। ਕੌਨਫਰੋਂਤੀ ਹੁੰਦਾ ਜੀ ਉਹਨਾਂ ਦੇ ਸਾਹਮਣੇ, ਦੇਲੇ ਪਰਸੋਨੇ ਇਨ ਵਿਚਕਲੇਤਾ। ਹੁਣ ਵਿਚਕਲੇਤਾ ਮਤਲਬ ਹੁੰਦਾ ਹੈ ਜੀ ਸਾਈਕਲ। ਉਹ ਕਹਿੰਦਾ ਕਿ ਸਾਨੂੰ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ ਜੇ ਸਾਡੇ ਸਾਹਮਣੇ ਕੋਈ ਬੰਦਾ ਸਾਈਕਲ 'ਤੇ ਆ ਰਿਹਾ ਹੈ ਜਾਂ ਜਾ ਰਿਹਾ ਹੈ, ਜਿਹੜੇ ਸਾਈਕਲਾਂ ਦੇ ਬੰਦੇ ਜਾ ਰਹੇ ਹਨ। ਏ ਦਾ ਮਤਲਬ ਹੁੰਦਾ ਜੀ ਐਂਡ, ਅਤੇ ਦੀ ਕੁਵੈਲੇ ਉਹ ਲੋਕ ਵੀ, ਕੌਣ ਸਕਾਰਸਾ ਕਾਪਾ ਚੇਤਾ ਦੀ ਮੂਵੀਮੈਂਟ ਤੋਂ। ਹੁਣ ਸਕਾਰਸਾ ਹੁੰਦਾ ਜੀ ਘੱਟ, ਕਾਪਾ ਚੇਤਾ ਤੁਸੀਂ ਇੱਦਾਂ ਸਮਝ ਸਕਦੇ ਹੋ ਕਪੈਸਿਟੀ। ਮੂਵੀਮੈਂਟ ਤੋਂ ਕੀ ਹੁੰਦਾ, ਜਿੱਦਾਂ ਕਿ ਮੂਵਮੈਂਟ ਜਿਹਨੂੰ ਕਹਿ ਸਕਦੇ ਹਾਂ। ਉਹ ਕਹਿੰਦਾ ਕਿ ਜੇ ਸਾਨੂੰ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ ਜੇ ਸਾਡੇ ਸਾਹਮਣੇ ਕੋਈ ਬੰਦੇ ਸਾਈਕਲਾਂ 'ਤੇ ਜਾ ਰਹੇ ਹਨ, ਜਾਂ ਸਾਈਕਲਾਂ ਵਾਲੇ ਬੰਦੇ ਆਪਣੇ ਆਸ ਪਾਸ ਹਨ, ਜਾਂ ਉਹ ਬੰਦੇ ਜਿਨ੍ਹਾਂ ਦੀ ਜਿਹੜੀ ਮੂਵੀਮੈਂਟ ਹੈ ਜੀ ਬਹੁਤ ਹੌਲੀ ਹੌਲੀ ਸੜਕ ਪਾਰ ਕਰ ਰਿਹਾ। ਮੰਨ ਲਓ ਕੋਈ ਬਜ਼ੁਰਗ ਹੀ ਹੋਏਗਾ ਲੋਕ ਜਿਹੜੇ ਹੌਲੀ ਹੌਲੀ ਸੜਕਾਂ ਪਾਰ ਕਰਨੇ, ਬੱਚਾ ਤਾਂ ਹੌਲੀ ਹੌਲੀ ਸੜਕ ਪਾਰ ਨਹੀਂ ਕਰੇਗਾ ਨਾ ਜਵਾਨ, ਇਸ ਕਰਕੇ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ ਅਗਰ ਸਾਨੂੰ ਕੋਈ ਇਹੋ ਜਿਹੀ ਸਥਿਤੀ ਮਿਲਦੀ ਹੈ। ਹੁਣ ਨੈਕਸਟ ਸਵਾਲ ਆਪਣਾ ਲਾਲ ਰੰਗ ਦੇ ਵਿੱਚ, ਇਸ ਚੀਜ਼ ਦਾ ਖਿਆਲ ਰੱਖਿਓ, ਇਹ ਸਵਾਲ ਜਿਹੜੇ ਹਨ ਗਲਤ ਹਨ, ਅਤੇ ਇਹਨਾਂ ਨੂੰ ਧਿਆਨ ਦੇ ਨਾਲ ਤੁਸੀਂ ਬਿਲਕੁਲ ਰਿਪੀਟ ਕਰਨਾ ਹੈ, ਬਾਰ ਬਾਰ ਰਿਪੀਟ ਕਰਨਾ ਹੈ, ਬੇਨਤੀ ਹੈ। ਕਿਉਂਕਿ ਲਾਇਸੈਂਸ ਅਗਰ ਤੁਸੀਂ ਲੈਂਦੇ ਹੋ ਤਾਂ ਲਾਇਸੈਂਸ ਜਿਹੜਾ ਜੀ ਤੁਹਾਨੂੰ ਫਾਇਦਾ ਹੋਏਗਾ, ਸਾਨੂੰ ਇਸ ਚੀਜ਼ ਦਾ
ਤਾਂ ਖੁਸ਼ੀ ਹੋਏਗੀ। ਵੈਸੇ ਬਾਕੀ ਇਸੇ ਕਰਕੇ ਤੁਹਾਨੂੰ ਕਹੀਦਾ ਹੈ ਕਿ ਵੀਡੀਓ ਨੂੰ ਵਾਰ ਵਾਰ ਦੇਖੋ, ਸਟਾਰਟਿੰਗ ਨਾਲ ਪਹਿਲੇ ਲੈਸਨ ਤੋਂ ਸ਼ੁਰੂ ਕਰਕੇ ਜਿੰਨੇ ਵੀ ਲੈਸਨ ਅਸੀਂ ਕਰਾਉਂਦੇ ਉਹਨਾਂ ਦੇ ਨਾਲ ਨਾਲ ਚੱਲਣ ਦੀ ਕੋਸ਼ਿਸ਼ ਕਰੋ। ਹੁਣ ਆਪਣਾ ਲਾਲ ਸਵਾਲ ਹੈ ਜੀ, ਬਿਜ਼ੋਨੀਆ ਉਜ਼ਾਰੇ ਪਾਰਟੀਕੁਲਾਰੇ ਪ੍ਰੂਦੈਂਸਾ। ਪਾਰਟੀਕੁਲਾਰੇ ਹੁੰਦਾ ਜੀ ਖਾਸ ਤਰ੍ਹਾਂ ਦਾ ਧਿਆਨ ਰੱਖਣਾ। ਉਹ ਕਹਿੰਦੇ ਕਿ ਸਾਨੂੰ ਬਹੁਤ ਜ਼ਿਆਦਾ ਖਾਸ ਤਰ੍ਹਾਂ ਦਾ ਧਿਆਨ ਰੱਖਣਾ ਚਾਹੀਦਾ, ਖਾਸ ਤਰ੍ਹਾਂ ਦੇ ਵਿੱਚ ਸਮਝਿਓ ਪਾਰਟੀਕੁਲਾਰੇ। ਪਹਿਲਾਂ ਇਕੱਲਾ ਇੱਕ ਮਾਜੋਰੇ ਪ੍ਰੂਦੈਂਸਾ ਚੱਲਦਾ ਸੀ, ਹੁਣ ਉਹਨਾਂ ਨੇ ਲਿਖ ਦਿੱਤਾ ਹੈ ਕਿ ਪਾਰਟੀਕੁਲਾਰੇ ਪ੍ਰੂਦੈਂਸਾ ਖਾਸ ਧਿਆਨ ਰੱਖਣਾ ਹੈ। ਨਹੀਂ ਕੌਨਫਰੈਂਟੀ ਦੇ ਕੰਦੀ ਚੈਂਦੀ ਉਹਨਾਂ ਡਰਾਈਵਰਾਂ ਦਾ ਕਿ ਅਨੂ ਕੁਨ ਸੇਗਵੀ ਤੋਂ ਲਾਪਤੈਂਤੇ ਦੀ ਗੁਜਦਾ ਇਨ ਉਹਨੂੰ ਸਤਾ ਤੋਂ ਇਸਤੇ ਰੋ। ਉਹ ਕਹਿੰਦਾ ਕਿ ਸਾਨੂੰ ਉਹਨਾਂ ਲੋਕਾਂ ਦਾ ਬਹੁਤ ਜ਼ਿਆਦਾ ਗੱਡੀਆਂ ਦਾ ਵਹੀਕਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜਿਨ੍ਹਾਂ ਦੀਆਂ ਗੱਡੀਆਂ ਦੇ ਡਰਾਈਵਰਾਂ ਨੇ ਜਿਹੜੇ ਲਾਇਸੈਂਸ ਸਾਨੂੰ ਬਾਹਰਲੇ ਦੇਸ਼ਾਂ ਦੇ ਵਿੱਚੋਂ ਲਏ ਹੋਏ ਹਨ। ਹੁਣ ਇਸ ਦੇ ਵਿੱਚ ਇੱਕ ਚੀਜ਼ ਸਮਝਣ ਵਾਲੀ ਹੈ ਕਿ ਇੱਕ ਬੰਦਾ ਤੁਹਾਡੇ ਸਾਹਮਣੇ ਕਾਰ ਦੇ ਉੱਤੇ ਜਾ ਰਿਹਾ, ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਉਹ ਜਿਹੜਾ ਬੰਦਾ ਹੈ ਜੀ ਉਸਦੇ ਕੋਲ ਕਿਸੇ ਹੋਰ ਦੇਸ਼ ਦਾ ਲਾਇਸੈਂਸ ਹੈ? ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਵਾਲ ਹਨ ਕਿੰਨੇ ਬੇਵਕੂਫਾਂ ਵਾਲੇ ਸਵਾਲ ਪੁੱਛਦੇ ਹਨ ਅਤੇ ਕਿੱਦਾਂ ਬੰਦੇ ਨੂੰ ਘੁੰਮਾਉਂਦੇ ਹਨ। ਨੈਕਸਟ ਸਵਾਲ, ਬਿਜ਼ੋਨੀਆ ਉਜ਼ਾਰੇ ਮਾਜੋਰੇ ਪ੍ਰੂਦੈਂਸਾ ਲਈ ਕੌਨਫਰੈਂਸੀ ਦੀ ਕੰਦੂ ਚੈਂਤੀ ਦੀ ਉਹਤੋਂ ਵੇਕੋਲੀ ਐਲੇ ਤਰੀਕੀ। ਉਹ ਕਹਿੰਦਾ ਕਿ ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਹੈ ਜੇ ਸਾਡੇ ਸਾਹਮਣੇ ਜਿਹੜਾ ਗੱਡੀ ਹੈ ਜੀ ਉਹਦਾ ਜਿਹੜਾ ਡਰਾਈਵਰ ਹੈ ਜੀ ਉਹ ਇਹੋ ਜਿਹੀ ਗੱਡੀ ਚਲਾ ਰਿਹਾ ਜਿਹੜੀ ਕਿ ਬਿਜਲੀ 'ਤੇ ਚੱਲਦੀ ਹੈ, ਜਾਣੀ ਕਿ ਬੈਟਰੀ 'ਤੇ ਚੱਲਦੀ ਹੈ, ਬਿਜਲੀ ਵਾਲੀ ਜਾਂ ਤਰੀਕੀ ਜਿਹਨੂੰ ਆਪਾਂ ਬੈਟਰੀ ਵਾਲੀ ਵੀ ਕਹਿ ਸਕਦੇ ਹਾਂ, ਉਹ ਗੱਡੀ ਚੱਲਦੀ ਹੈ ਤਾਂ ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ। ਸਾਨੂੰ ਹੁਣ ਕਿਵੇਂ ਪਤਾ ਲੱਗੇਗਾ, ਤੁਸੀਂ ਆਪਣੇ ਆਪ ਸੋਚੋ, ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਤੁਹਾਡੇ ਸਾਹਮਣੇ ਜਿਹੜੀ ਗੱਡੀ ਹੈ ਜੋ ਬੈਟਰੀ 'ਤੇ ਚੱਲਦੀ ਹੈ? ਇਸ ਤਰ੍ਹਾਂ ਇਹ ਵੀ ਸਵਾਲ ਜਿਹੜਾ ਹੈ ਜੀ ਧਿਆਨ ਦੇ ਨਾਲ ਸੁਣਨਾ ਹੈ, ਸਮਝ ਲੈਣਾ ਇਸਨੂੰ। ਨੈਕਸਟ ਸਵਾਲ ਆਪਣਾ, ਬਿਜ਼ੋਨੀਆ ਉਜ਼ਾਰੇ ਮਾਜੋਰੇ ਪ੍ਰੂਦੈਂਸਾ। ਉਹ ਕਹਿੰਦਾ ਹੈ ਕਿ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਨਹੀਂ ਕੌਨਫਰੈਂਸੀ ਦੇ ਕੰਦੂ ਚੈਂਤੀ ਦੀ ਤਾਕਸੀ। ਜੇ ਤੁਹਾਡੇ ਸਾਹਮਣੇ ਕਹਿੰਦਾ ਟੈਕਸੀ ਵਾਲਾ ਡਰਾਈਵਰ ਕੋਈ ਗੱਡੀ ਨੂੰ ਡਰਾਈਵ ਕਰ ਰਿਹਾ ਹੈ ਤਾਂ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਬਿਲਕੁਲ ਗਲਤ ਸਵਾਲ ਹੈ ਜੀ, ਕੋਈ ਟੈਕਸੀ ਵਾਲਾ ਡਰਾਈਵਰ ਜਿਹੜਾ ਹੋਏਗਾ ਕਿ ਉਹ ਕੱਚਾ ਬੰਦਾ ਥੋੜ੍ਹੀ ਹੁੰਦਾ ਕਿ ਕੋਈ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਜਿਸ ਤਰ੍ਹਾਂ ਬਾਕੀ ਗੱਡੀਆਂ ਚੱਲਦੀਆਂ ਨੇ ਇਸ ਤਰ੍ਹਾਂ ਵਿਚਾਰਾ ਉਹ ਵੀ ਗੱਡੀ ਚਲਾਉਂਦਾ ਹੈ, ਕੋਈ ਇਸਦੇ ਵਿੱਚ ਦਿੱਕਤ ਨਹੀਂ ਹੈ। ਨੈਕਸਟ ਸਵਾਲ ਆਪਣਾ, ਬਿਜ਼ੋਨੀਆ ਉਜ਼ਾਰੇ ਮਾਜੋਰੇ ਪ੍ਰੂਦੈਂਸਾ। ਉਹ ਕਹਿੰਦਾ ਕਿ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ ਨਹੀਂ ਕੌਨਫਰੈਂਸੀ ਦੇ ਕੰਦੂ ਚੈਂਤੀ ਦੀ ਤ੍ਰੀ ਚਿਚਲੀ ਆਮ ਤੋਰੇ। ਉਹ ਕਹਿੰਦਾ ਕਿ ਬਹੁਤ ਜ਼ਿਆਦਾ ਸਾਵਧਾਨੀ ਵਰਤਣੀ ਹੈ ਜੇ ਤੁਹਾਡੇ ਸਾਹਮਣੇ ਕੋਈ ਜਿਹੜਾ ਤਿੰਨ ਪਹੀਆਂ ਵਾਲੀ ਕੋਈ ਇੰਜਣ ਵਾਲੀ ਗੱਡੀ ਜਿਹੜੀ ਹੈ ਜੀ ਉਹ ਜਾ ਰਹੀ ਹੈ। ਠੀਕ ਹੈ ਜੀ, ਇਹ ਵੀ ਇੱਕ ਗਲਤ ਸਵਾਲ ਹੈ ਜੀ, ਦਿਮਾਗ ਦੇ ਵਿੱਚ ਰੱਖ ਲਈਓ, ਕਿਉਂਕਿ ਸਾਨੂੰ ਉਸਦਾ ਧਿਆਨ ਰੱਖਣ ਦੀ ਕੀ ਲੋੜ ਹੈ ਜੀ? ਉਹ ਤਿੰਨ ਪਹੀਆਂ ਵਾਲੀ ਗੱਡੀ ਵੀ ਹੈ, ਜਿਹੜਾ ਡਰਾਈਵਰ ਹੈ ਜੀ ਉਹ ਸਹੀ ਗੱਡੀ ਚਲਾ ਰਿਹਾ ਤਾਂ ਕੋਈ ਦਿੱਕਤ ਨਹੀਂ ਇਸ ਦੇ ਵਿੱਚ। ਅਤੇ ਨੈਕਸਟ ਆਪਣਾ ਸਵਾਲ ਹੈ ਜੀ, ਇਸ ਟੋਪਿਕ ਦਾ ਲਾਸਟ ਸਵਾਲ ਹੈ, ਬਿਜ਼ੋਨੀਆ ਉਜ਼ਾਰੇ ਮਾਜੋਰੇ ਪ੍ਰੂਦੈਂਸਾ। ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ ਨਹੀਂ ਕੌਨਫਰੈਂਸੀ ਦੇਈ ਪੇਦੋਨੀ ਮੁਨੀਤੀ ਦੀ ਵਸਤੂ ਨੇ ਬਿਆਂਕੋ। ਉਹ ਕਹਿੰਦਾ ਕਿ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ ਜੇ ਸਾਡੇ ਸਾਹਮਣੇ ਕੋਈ ਦੇਈ ਪੇਦੋਨੀ। ਪੇਦੋਨੀ ਹੁੰਦਾ ਜੀ ਪੈਦਲ ਚੱਲਣ ਵਾਲੇ, ਮੁਨੀਤੀ ਹੁੰਦਾ ਜੀ ਕਿਸੇ ਚੀਜ਼ ਦੇ ਨਾਲ ਲੈਸ ਹੋਣਾ, ਮੁਨੀਤੀ ਦੀ ਵਸਤੂ ਨੇ ਬਿਆਂਕੋ ਜੇ ਉਸ ਬੰਦੇ ਦੇ ਕੋਲ ਪੈਦਲ ਚੱਲਣ ਦੇ ਕੋਲ ਚਿੱਟੇ ਰੰਗ ਦੀ ਸੋਟੀ ਹੋਵੇ। ਮਾਂ ਨੌਨ ਦੀ ਕੁਐਲੀ, ਪਰੰਤੂ ਉਹ ਲੋਕ ਨਹੀਂ ਕੌਣ ਵਸਤੂ ਨੇ ਜਿਨ੍ਹਾਂ ਦੇ ਕੋਲ ਸੋਟੀ ਹੋਏਗੀ ਬਿਆਂਕੋ ਰੋਸੋ। ਹੁਣ ਧਿਆਨ ਦੇ ਨਾਲ ਪੂਰਾ ਵਾਕ ਰਿਪੀਟ ਕਰਦੇ ਹਾਂ, ਬਿਜ਼ੋਨੀਆ ਉਜ਼ਾਰੇ ਮਾਜੋਰੇ ਪ੍ਰੂਦੈਂਸਾ। ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ ਜੇ ਸਾਡੇ ਸਾਹਮਣੇ ਕੋਈ ਇਹੋ ਜਿਹਾ ਬੰਦਾ ਜਿਹੜਾ ਪੈਦਲ ਚੱਲ ਰਿਹਾ ਹੈ ਉਸਦੇ ਕੋਲ ਜੇ ਤਾਂ ਚਿੱਟੇ ਰੰਗ ਦੀ ਸੋਟੀ ਹੈ ਤਾਂ ਫਿਰ ਆਪਾਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਜੇ ਉਸਦੇ ਕੋਲ ਲਾਲ ਅਤੇ ਚਿੱਟੇ ਰੰਗ ਦੀ ਸੋਟੀ ਹੈ ਤਾਂ ਫਿਰ ਸਾਨੂੰ ਧਿਆਨ ਰੱਖਣ ਦੀ ਲੋੜ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਸਵਾਲ ਨੂੰ ਕਿੰਨਾ ਗਲਤ ਤਰੀਕੇ ਨਾਲ ਪੁੱਛਦੇ ਹਨ। ਹੁਣ ਤੁਹਾਨੂੰ ਇੱਥੇ ਦੱਸ ਦਈਏ ਕਿ ਜਿਹੜੇ ਚਿੱਟੇ ਰੰਗ ਦੀ ਸੋਟੀ ਅਤੇ ਲਾਲ ਚਿੱਟੀ ਸੋਟੀ ਦਾ ਕੀ ਮਤਲਬ ਹੁੰਦਾ ਹੈ। ਹੁਣ ਮੰਨ ਲਓ ਇੱਕ ਸੜਕ ਦੇ ਉੱਤੇ ਬਜ਼ੁਰਗ ਜਾ ਰਿਹਾ ਹੈ, ਉਸਨੂੰ ਮਤਲਬ ਚੱਲਣ ਦੇ ਵਿੱਚ ਥੋੜ੍ਹੀ ਪਰੇਸ਼ਾਨੀ ਆ ਰਹੀ, ਤਾਂ ਉਹ ਇੱਕ ਸੋਟੀ ਹੈ ਜੀ ਜਿੱਦਾਂ ਕਿ ਜਿਹਨੂੰ ਆਪਾਂ ਆਪਣੀ ਭਾਸ਼ਾ ਵਿੱਚ ਖੂੰਡੀ ਜਾਂ ਖੂੰਡਾ ਵੀ ਕਹਿ ਸਕਦੇ ਹਾਂ, ਜਿੱਦਾਂ ਕਿ ਸਿਆਣੇ ਲੋਕਾਂ ਦੇ ਕੋਲ ਹੁੰਦਾ ਹੈ ਖੂੰਡੀ, ਆਪਾਂ ਕਹਿ ਸਕਦੇ ਹਾਂ ਖੂੰਡੀ ਖੂੰਡਾ, ਤੁਸੀਂ ਕੁਝ ਵੀ ਕਹਿ ਲਓ। ਹੁਣ ਇਟਲੀ ਦੇ ਵਿੱਚ ਇੱਕ ਨਜ਼ਮ ਹੈ ਜੀ, ਜਿਹੜਾ ਅੰਨਾ ਬੰਦਾ ਹੋਏਗਾ ਉਸਨੂੰ ਨਜ਼ਮ ਹੈ ਜੀ ਉਹ ਚਿੱਟੇ ਰੰਗ ਦੀ ਸੋਟੀ ਲੈ ਕੇ ਸੜਕ ਦੇ ਉੱਤੇ ਚੱਲੇਗਾ। ਅਗਰ ਉਹ ਬੰਦਾ ਅੰਨਾ ਹੈ ਤਾਂ ਇੱਕ ਨਜ਼ਮ ਹੁੰਦਾ ਕਿ ਜਦੋਂ ਸੜਕ ਪਾਰ ਕਰਦਾ ਹੈ ਤਾਂ ਚਿੱਟੇ ਰੰਗ ਦੀ ਸੋਟੀ ਦੇਖ ਕੇ ਜਿਹੜੇ ਡਰਾਈਵਰ ਹੋਣਗੇ ਜਿਨ੍ਹਾਂ ਨੇ ਬਕਾਇਦਾ ਲਾਇਸੈਂਸ ਪੜ੍ਹ ਕੇ ਕੀਤਾ ਹੋਏਗਾ ਉਹਨਾਂ ਨੂੰ ਪਤਾ ਚੱਲ ਜਾਏਗਾ ਕਿ ਜਿਹੜਾ ਬੰਦਾ ਹੈ ਜੀ ਵਿਚਾਰਾ ਅੱਖਾਂ ਤੋਂ ਅੰਨਾ ਹੈ, ਇਸਨੂੰ ਦਿਖਾਈ ਨਹੀਂ ਦਿੰਦਾ। ਜੇ ਹੁਣ ਉਸਦੇ ਕੋਲ ਚਿੱਟੀ ਅਤੇ ਲਾਲ ਰੰਗ ਦੀ ਸੋਟੀ ਹੈ ਤਾਂ ਇਸਦਾ ਮਤਲਬ ਕੀ ਹੈ? ਇਸਦਾ ਮਤਲਬ ਇਹ ਹੁੰਦਾ ਕਿ ਉਹ ਬੰਦੇ ਦੀਆਂ ਜਿਹੜੀਆਂ ਅੱਖਾਂ ਦੀ ਰੋਸ਼ਨੀ ਹੈ ਉਹ ਵੀ ਖਤਮ ਹੋ ਚੁੱਕੀ ਹੈ, ਇੱਕ ਤਾਂ ਵਿਚਾਰਾ ਉਹ ਅੰਨਾ ਹੋ ਚੁੱਕਾ, ਦੂਜਾ ਨਾਲ ਦੀ ਨਾਲ ਉਹ ਜਿਹੜਾ ਹੈ ਜੀ ਸੁਣਦਾ ਵੀ ਨਹੀਂ ਹੈ। ਲਾਲ ਰੰਗ ਦਾ ਇਹ ਮਤਲਬ ਹੁੰਦਾ ਚਿੱਟੀ ਅਤੇ ਲਾਲ ਸੋਟੀ ਦਾ, ਮਤਲਬ ਅੰਨਾ ਵੀ ਹੈ ਅਤੇ ਬੋਲਾ ਵੀ ਹੋ ਚੁੱਕਾ ਹੈ। ਉੱਥੇ ਹੋਰ ਵੀ ਜ਼ਿਆਦਾ ਖਤਰਾ ਵੱਧ ਜਾਂਦਾ ਕਿਉਂਕਿ ਅਗਰ ਹੋਰਨ ਵਗੈਰਾ ਦੀ ਆਵਾਜ਼ ਜਾਂ ਕੁਝ ਵੀ
ਜਾਂ ਗੱਡੀ ਦੀ ਆਵਾਜ਼ ਜਾਂ ਇੰਜਣ ਦੀ ਆਵਾਜ਼ ਉਸਨੂੰ ਕੁਝ ਵੀ ਸੁਣਾਈ ਨਹੀਂ ਦੇਗੀ। ਇਸ ਤਰ੍ਹਾਂ ਹਰ ਚੀਜ਼ ਦੇ ਮਤਲਬ ਹੁੰਦੇ ਹਨ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸਲੋ ਐਂਡ ਸਟੱਡੀ ਦੇਖਿਆ ਕਰੋ, ਹਰ ਚੀਜ਼ ਨੂੰ ਧਿਆਨ ਦੇ ਨਾਲ ਸਮਝਿਆ ਕਰੋ, ਕਾਹਲੀ ਕਿਸੇ ਚੀਜ਼ ਦੀ ਬਿਲਕੁਲ ਨਾ ਕਰੋ। ਬਹੁਤ ਸਟੱਡੀ ਤੁਸੀਂ ਧਿਆਨ ਦੇ ਨਾਲ ਹੌਲੀ ਹੌਲੀ ਸਟੱਡੀ ਕਰੋ, ਕੋਈ ਦਿੱਕਤ ਨਹੀਂ ਆਸਾਨ 2021 ਦੇ ਵਿੱਚ। ਅਗਰ ਤੁਸੀਂ ਲੈਸਨ ਇਸ ਹਿਸਾਬ ਦੇ ਨਾਲ ਕਰਦੇ ਹੋ ਤਾਂ ਗਰੰਟੀ ਹੈ ਜੀ, ਮਤਲਬ ਜੇ ਤੁਸੀਂ ਸਹੀ ਸਟੱਡੀ ਕਰੋਗੇ ਤਾਂ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਬੰਦਾ ਜਿਹੜਾ ਹੈ ਜੋ ਲਾਇਸੈਂਸ ਲੈ ਸਕਦਾ ਹੈ। ਬਾਕੀ ਇਹਦੇ ਨਾਲ ਜੋ ਤੁਸੀਂ ਇਸ ਚੀਜ਼ ਨੂੰ ਕੰਪਲੀਟ ਕਰੋਗੇ, ਇਸ ਤੋਂ ਬਾਅਦ ਤੁਹਾਨੂੰ ਫਿਰ ਕੁਇਜ਼ ਵੀ ਕਰਾਵਾਂਗੇ, ਉਹ ਨੈਕਸਟ ਸਟੈਪ ਹੁੰਦਾ ਹੈ। ਕੁਇਜ਼ ਤੋਂ ਪਹਿਲਾਂ ਇਹ ਕਰਨਾ ਲਾਜ਼ਮੀ ਹੁੰਦਾ ਹੈ। ਬਾਕੀ ਵੀਡੀਓ ਦੇਖੀ ਇਸ ਦੇ ਵਾਸਤੇ ਧੰਨਵਾਦ ਹੈ ਜੀ। ਬੇਨਤੀ ਹੋਈ ਹੈ ਕਿ ਪਹਿਲੇ ਲੈਸਨ ਤੋਂ ਸਟਾਰਟਿੰਗ ਜ਼ਰੂਰ ਕਰੋ। ਤੁਸੀਂ ਜਿੰਨੇ ਵੀ ਵੀਰ ਸਾਡੇ ਪਤੈਂਤੇ ਦੇ ਨਾਲ ਜੁੜੇ ਹੋਏ ਹਨ, ਜਿਹੜੇ ਰੈਗੂਲਰ ਤੌਰ 'ਤੇ ਕਰਦੇ ਹਨ ਪਤੈਂਤੇ, ਇੱਕ ਵਾਰ ਉਹ ਜ਼ਰੂਰ ਆਪਣੇ ਕਮੈਂਟ ਬੋਕਸ ਵੀ ਦੱਸਣ ਸਾਨੂੰ, ਤਾਂ ਕਿ ਸਾਨੂੰ ਵੀ ਪਤਾ ਲੱਗ ਜਾਵੇ। ਧੰਨਵਾਦ ਜੀ।